बुक्स लैण लई भी पैसे नहीं हुंदे सी। अगर मैं कहाँ कि मैं मैस की फीस देनी आ तो मैं घरों सिर्फ 1000 रुपया मिलता ज मैं कई बार 900 मिलता ज उस तो भी घट मिलते। तो मैं किताब अगर लैनी होंगी सी ना जो पेन भी लैना हों मैं अपने ना मील स्किप कर दी सी रोटी छड़ दी। हाँ जी मैं रोटी छड़ के मैं अपने किताबों लिए पैसे जोड़ दी। मेरे फादर और मेरे ब्रदर दोनों ही लेबरर ने। मेरे पापा का नाम नाहर सिंह हैगा सरदार नाहर सिंह। कि नाहर सिंह क्यों आपकी कुड़ी को पढ़ाई जा रहा है क्यों वो पैसे लाई जा रहा है उन्होंने ब्याह करके तोर दे हूँ सब दे ही कॉल्स आन गए। हाँ जी हूँ पापा भी कॉल्स आ रहे हैं ब्रदर भी कॉल्स आ रहे हैं हूँ सब दब फोन करके बधाइया दे रहे हैं। मैम मैनू भी बहुत कुछ सुनने को मिले देखने को मिले पर मैं हमेशा समाइल करती रही हैगी। मैम मैं अपने भैन भरावों में सब तो वड्डी हाँ तो एक ब्रदर छोटा है तो एक सिस्टर छोटी है उन्होंने दोनों की मैरिज हो चुकी है तो उन्होंने दो बच्चे भी ने। मेरा पिंड शेरपुरा जी तो मेरेकोटले पहुँचने के लिए सानू बस का सफ़र करना पैंदा सी। घर के हालात इदा के होंगे से भी कई बार साढ़े को ना किराया देने के लिए पैसे भी नहीं होंगे सी और माँ प्यो तो बेसिकली स्पैशली जो कुड़ियाँ माँ प्यो तो पैसे मंगदियाँ ना तो मैनू इदा लगता कि ना कुड़ियाँ दिल से ना पत्थर रख के पैसे मंगदियाँ कि पापा मम्मा सानू इन्ने पैसों की लोड़ आएगी। स्पोक्समैन देख रहे हो जी बहुत बहुत स्वागत है मैं हाँ रमन तूर। अज चंडीगढ़ के सैक्टर 20 दे विच जी पी सर दे घर दे विच बैठे हुए हैं और इत्थे अज बहुत सारे बच्चे अपने मापियां दे समेत उन्हां दा थैंक यू करन आए। क्यों करन आए ये मैं तुहानूं दस दिनी हाँ। जिन्ने भी इस वेले पंजाब दे विड़े च खुशियां आईया हुई और बहुत सारे पंजाब दे बच्चे जज दी कुर्सी दे उत्ते पहुँच गए हुए आ उन्हां बच्चियां दे विच्चों इकल्ले जी पी सर दे 10 तों 13 बच्चे जिहड़े आ जज दी कुर्सी दे उत्ते पहुँचे आ ते उन्हां विच बहुत सारे ऐसे बच्चे आ जिन्हां दे घर दे आर्थिक हालात या बहुत सारिया ऐसियां चीज़ां जिन्हां ने इन्हां दी इस मंजिल दे वल कदम पुट्टन नूं नो कहा सी पर इन्हां ने अपनियां मुसीबतां दे उत्तों दी होंदे होए अज अपने सुपने नूं पूरा कर लिया ते उन्हां दे विच्चों 6वें रैंक दे उत्ते पहुँची हुई रमनदीप कौर मेरे नाल बैठे हुए ने। उन्होंने नाल गलबात करते हैं तो खास तौर पर उन्होंने संघर्ष की कहानी सुनांगे ताकि साड़ी जिहड़ी पीढ़ी है बहाने बना के बैठी है कि साड़े हालात बड़े बुरे है उन्होंने कुछ सीखने को मिल सके। रमनदीप तुहानू बहुत बहुत तुहाडा स्वागत ते तुहानू बहुत बहुत मुबारक। थैंक यू मैम थैंक यू सो मच। तुसी अज अपनी जिहड़ी मंजिल नूं पा लिया हुए है पर पहला असी सर नाल गल कर रहे सी ते पता लगे कि रस्ता बहुता सौखा नहीं सीगा बड़ियां मुश्किलां सीगियां किद्दां दे घर च तुहाडा जन्म हुंदा है ते कित्थों तक औखे सौखे पढ़दे आए ते कित्थे आके लग्गिया सीगा कि हुण इस तों अगे मैं एक भी कदम पुट नहीं सकदी। मैम फर्स्ट ऑफ ऑल मैं लेबरर फैमिली नूं बिलोंग करदी हां जी ते मेरे फादर और मेरे ब्रदर दोनों ही लेबरर ने जी। मदर होममेकर ने ते साडे घर मज वगैरह रखी हुई है ते बस उस दे अकॉर्डिंग उन्होंने देखभाल कर दी है जिदा जो भी है। अगर मैं अपनी एजुकेशन दे रिगार्डिंग गल करां ते मेरी 10th प्लस 2 मेरे पिंड दे स्कूल दे विचों हुई है गवर्नमेंट स्कूल दे विचों हुई है। हाँ जी बिल्कुल हाँ जी हाँ जी बिल्कुल टाट पर बैठ के क्लास के टाट विछदी होंगे ना और टाट पर बैठ के ही पढ़े हुए हैं फट्टियाँ वगैरह पोच पोच के ऊड़ा आड़ा ईड़ी सस्सा सब कुछ इदा ही लिखा हुआ सब कुछ। तो फिर होया कि प्लस 2 पास की है तो उस तो बाद कुछ पढ़ना है अगे पढ़ना है पर दिक्कत जरूर आती रही है कि फर्दर स्टडी लई एक्सपेंसिव कितों होणगे। पर इत्थे मैं गल गवर्नमेंट जिहड़ी सरकार दीआं जिहड़ियां स्कीम्स ने ना गवर्नमेंट स्कीम्स ने जिहड़ियां जिहड़े नाल सानूं स्कॉलरशिप मिलती है जिहड़े मनोरिटी नाल बिलोंग्स रखते हैं हाँ जी संबंध रखते हैं स्टूडेंट्स चाहे वह एस सी ने ज एस टी ने ज मुस्लिम दे भी है एक पोस्ट मैट्रिक स्कॉलरशिप स्कीम आ गई। मैं मोस्टली उस स्कीम के अंडर ही पढ़ी हैगी तो वो होंगे कि साड़ी स्कॉलर जी सा एडमिशन फीस वगैरह से ट्यूशन फीस वगैरह जी होंगी है उस बिल्कुल फ्री से जी उ हाँ जी तो उसके नाल सानू स्कॉलरशिप भी मिल जाती सी कि अगर असी अगे करना चाहिए फर्दर पढ़ना चाहिए तो असं पढ़ सकते हैं ठीक है। तो फिर अगर मैं हम अपनी ग्रेजुएशन की गल किता करा तो मैं वो गवर्नमेंट कॉलेज है जो मरेरकोटलो तो जी मैं उतो ग्रेजुएशन की आ इन आर्ट्स के जी पर वो भी मेरा सफ़र मैं कह कि कुछ खास वधिया नहीं सी हैगा क्योंकि वो मेरा पिंड शेरपुरा जी तो मरेरकोटले पहुँचने लिए सानू बस का सफ़र करना पैंदा सी
ਤੇ ਘਰ ਦੇ ਹਾਲਾਤ ਇਦਾਂ ਦੇ ਹੁੰਦੇ ਸੀ ਵੀ ਕਈ ਵਾਰ ਸਾਡੇ ਕੋਲ ਨਾ ਕਿਰਾਇਆ ਦੇਣ ਦੇ ਲਈ ਪੈਸੇ ਵੀ ਨਹੀਂ ਹੁੰਦੇ ਸੀ ਔਰ ਮਾਂ ਪਿਓ ਤੋਂ ਬੇਸਿਕਲੀ ਸਪੈਸ਼ਲੀ ਜਦੋਂ ਕੁੜੀਆਂ ਮਾਂ ਪਿਓ ਤੋਂ ਪੈਸੇ ਮੰਗਦੀਆਂ ਨਾ ਤਾਂ ਮੈਨੂੰ ਇੱਦਾਂ ਲੱਗਦਾ ਕਿ ਨਾ ਕੁੜੀਆਂ ਦਿਲ 'ਤੇ ਨਾ ਪੱਥਰ ਰੱਖ ਕੇ ਪੈਸੇ ਮੰਗਦੀਆਂ ਕਿ ਪਾਪਾ ਮੰਮਾ ਸਾਨੂੰ ਇੰਨੇ ਪੈਸਿਆਂ ਦੀ ਲੋੜ ਆਏਗੀ ਔਰ ਮੇਰਾ ਵੀ ਇਹ ਹਿਸਾਬ ਸੀ ਅਤੇ ਐਕਸਪੈਂਸਿਵ ਜਿਹੜੇ ਬੱਸਦੇ ਹੁੰਦੇ ਸੀ ਉਹ ਇਹ ਵੀ ਹੋ ਜਾਂਦੇ ਸੀ ਕਈ ਵਾਰ ਅਸੀਂ ਕਾਲਜ ਮਿਸ ਕਰ ਦਿੰਦੇ ਸੀ ਕਿ ਚਲੋ ਛੱਡ ਅੱਜ ਕੀ ਕਰਨ ਜਾਣਾ ਮੰਮੀ ਕਈ ਵਾਰ ਦਿਹਾੜੀ 'ਤੇ ਜਾਂਦੇ ਸੀ ਤਾਂ ਉਹ ਦੇ ਦਿੰਦੇ ਪਾਪਾ ਤੋਂ ਲੈ ਲੈਂਦੇ ਕਈ ਵਾਰ ਪਾਪਾ ਕੋਲ ਵੀ ਨਾ ਪੈਸੇ ਹੁੰਦੇ ਤਾਂ ਫਿਰ ਇਹ ਹੁੰਦਾ ਸੀ ਚੱਲ ਛੱਡ ਕੀ ਕਰਨ ਜਾਣਾ ਕੋਈ ਨਹੀਂ ਜੋ ਕਰਵਾਉਣਗੇ ਅੱਗੇ ਕੱਲ੍ਹ ਪੁੱਛ ਲੂੰਗੀ ਪਰਸੋਂ ਪੁੱਛ ਲੂੰਗੀ ਨਾਲ ਦੇ ਫਰੈਂਡਸ ਨੇ ਹੈਗੇ ਨੇ ਉਹਨਾਂ ਤੋਂ ਚਲੋ ਨਾਲ ਤੋਂ ਨਾਲ ਦਿਆਂ ਤੋਂ ਪਤਾ ਲੱਗ ਜਾਏਗਾ ਵੀ ਟੀਚਰਸ ਨੇ ਕੀ ਕਰਵਾਇਆ ਕਿ ਹਾਂਜੀ ਕੀ ਕਰਵਾਇਆ ਕਲਾਸ ਦੇ ਵਿੱਚ ਅਤੇ ਅਗਰ ਮੈਂ ਮਦਰ ਦੀ ਗੱਲ ਕਰਾਂ ਤਾਂ ਮੇਰੇ ਮਦਰ ਜਿਵੇਂ ਪਿੰਡਾਂ ਦੇ ਵਿੱਚ ਹੁੰਦਾ ਨਾ ਕਿ ਮੇਰੇ ਮੰਮਾ ਨਾ ਦਰੀਆਂ ਬੁਣ ਲੈਂਦੇ ਸੀ ਉਹਨਾਂ ਨੂੰ ਸ਼ੌਂਕ ਵੀ ਸੀ ਅਤੇ ਉਹ ਹੌਲੀ ਹੌਲੀ ਉਹਨਾਂ ਨੇ ਨਾ ਮੈਨੂੰ ਵੀ ਥੋੜ੍ਹਾ ਨਾਲ ਬਿਠਾ ਲੈਂਦੇ ਜੇ ਮੰਜੇ ਵਗੈਰਾ ਇੱਦਾਂ ਹੁੰਦੇ ਨਾ ਅਤੇ ਉਹ ਮੰਮਾ ਜਦੋਂ ਇੱਦਾਂ ਹੁੰਦਾ ਨਾ ਕਿ ਚਲੇ ਆ ਗਏ ਫਿਰ ਮੈਨੂੰ ਹੁੰਦਾ ਸੀ ਚੱਲ ਯਾਰ ਕਿ ਕਾਲਜ ਦੀ ਫੀਸ ਤਾਂ ਥੋੜ੍ਹੇ ਮੀਨਜ਼ ਉਹਦਾ ਐਕਸਪੈਂਸਿਵ ਨਿਕਲ ਜਾਣਗੇ ਬੱਸ 'ਤੇ ਕਿਰਾਇਆ ਵਗੈਰਾ ਨਿਕਲ ਜਾਏਗਾ ਹੌਲੀ ਹੌਲੀ ਉਹ ਚੀਜ਼ ਹੁੰਦੀ ਗਈ ਜਦੋਂ ਮੇਰੀ ਗ੍ਰੈਜੂਏਸ਼ਨ ਕੰਪਲੀਟ ਹੋਈ ਮੇਰੇ ਰਿਕੇਟਲੇ ਤੋਂ ਬਾਅਦ ਉਸ ਤੋਂ ਬਾਅਦ ਪਾਪਾ ਉਦੋਂ ਨਾ ਇੱਕ ਮੈਮ ਹੜ੍ਹ ਜਾਇਆ ਹੋਇਆ ਸੀ ਕਿ ਸਾਰੇ ਕੁੜੀਆਂ ਬੀ ਐੱਡ ਕਰ ਰਹੀਆਂ ਨੇ ਅਤੇ ਹਾਂਜੀ ਹਾਂਜੀ ਅਤੇ ਬੀ ਐੱਡ ਕਰ ਰਹੇ ਨੇ ਅਤੇ ਪਾਪਾ ਕਹਿੰਦੇ ਤੂੰ ਬੀ ਐੱਡ ਕਰ ਲੈ ਅਤੇ ਮੈਂ ਕਿਹਾ ਵੀ ਮੈਂ ਬੀ ਐੱਡ ਨਹੀਂ ਕਰਨੀ ਹੈਗੀ ਅਤੇ ਮੈਂ ਮੇਰੇ ਨਾ ਇੱਕ ਸੀਨੀਅਰ ਸੀ ਮੇਰੇ ਫਰੈਂਡ ਅਤੇ ਉਹਨਾਂ ਨੇ ਲਾਅ ਦੇ ਵਿੱਚ ਐਡਮਿਸ਼ਨ ਲਈ ਸੀ ਔਰ ਮੇਰੇ ਵਿੱਚ ਨਾ ਇੱਕ ਕਹਿ ਸਕਦੀ ਹਾਂ ਕਿ ਮੇਰੇ ਨਾ ਜਨੂੰਨ ਸੀ ਕਿ ਮੈਂ ਕੁਛ ਬਣਨਾ ਜਿਵੇਂ ਟੀ ਵੀ ਦੇ ਵਿੱਚ ਆਪਾਂ ਕੋਈ ਔਫਿਸਰਸ ਦੇਖ ਲੈਂਦੇ ਹਾਂ ਜਿਵੇਂ ਕਿਰਨ ਬੇਦੀ ਨੂੰ ਦੇਖਦੇ ਹੁੰਦੇ ਸੀ ਜਾਂ ਇਸ ਤਰ੍ਹਾਂ ਨਾ ਅਤੇ ਮੈਨੂੰ ਇਹ ਸੀ ਕਿ ਮੈਂ ਕੋਈ ਕੁਛ ਬਣਨਾ ਕਿ ਮੈਂ ਉੱਦਾਂ ਦਾ ਬਣਨਾ ਕਿ ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਬਣਾ ਕਿੱਦਾਂ ਫਿਰ ਮੈਨੂੰ ਪਤਾ ਲੱਗਿਆ ਕਿ ਉਹਨਾਂ ਨੇ ਐਡਮਿਸ਼ਨ ਲਈ ਹੈ ਲਾਅ ਦੇ ਵਿੱਚ ਅਤੇ ਵੀ ਉਹ ਨਾ ਔਫਿਸਰ ਬਣ ਜਾਣਗੇ ਹਾਂਜੀ ਜਦੋਂ ਮੈਂ ਯੂਨੀਵਰਸਿਟੀ ਦੇ ਵਿੱਚ ਲਾਅ ਦੇ ਵਿੱਚ ਐਡਮਿਸ਼ਨ ਲਈ ਈਵਨ ਮੈਨੂੰ ਉਦੋਂ ਵੀ ਨਹੀਂ ਪਤਾ ਸੀ ਕਿ ਮੈਂ ਕੀ ਬਣੂੰਗੀ ਅੱਗੇ ਜਾ ਕੇ ਜ਼ਿੰਦਗੀ ਦੇ ਵਿੱਚ ਮੈਨੂੰ ਨਹੀਂ ਪਤਾ ਸੀ ਚਲੋ ਜੀ ਐਡਮਿਸ਼ਨ ਲੈ ਲਈ ਅਤੇ ਐਡਮਿਸ਼ਨ ਦਾ ਸਭ ਕੁਛ ਸਕੋਲਰਸ਼ਿਪ ਸਕੀਮ ਦੇ ਅੰਡਰ ਰਿਹਾ ਜੋ ਵੀ ਹੈ ਪਰ ਜੋ ਮੁਸ਼ਕਲ ਆਉਂਦੀ ਰਹੀ ਕਿ ਹੁਣ ਤੁਹਾਨੂੰ ਉੱਥੇ ਹੋਸਟਲ ਦੇ ਵਿੱਚ ਰਹਿਣਾ ਪਏਗਾ ਠੀਕ ਹੈ ਫਿਰ ਤੁਹਾਨੂੰ ਉੱਥੇ ਆਪਣਾ ਖਾਣਾ ਪੀਣਾ ਦਾ ਵੀ ਦੇਖਣਾ ਪਏਗਾ ਤੁਹਾਨੂੰ ਕੱਪੜੇ ਦਾ ਵੀ ਦੇਖਣਾ ਪਏਗਾ ਸਭ ਕੁਛ ਕਰਨਾ ਪਏਗਾ ਮੈਮ ਉਹ ਜੋ 3 ਸਾਲਾਂ ਦਾ ਟਾਈਮ ਸੀ ਨਾ ਉਹ ਬਹੁਤ ਜ਼ਿਆਦਾ ਮੁਸ਼ਕਲ ਸੀ ਅਤੇ ਮੈਂ ਉਹ ਚੀਜ਼ਾਂ ਸੋਚ ਕੇ ਨਾ ਇਮੋਸ਼ਨਲ ਵੀ ਹੋ ਜਾਂਦੀ ਹਾਂ ਕਿ ਕਿੱਦਾਂ ਦਾ ਟਾਈਮ ਸੀ ਕਿਉਂਕਿ ਉਸ ਟਾਈਮ ਇੱਦਾਂ ਦਾ ਸੀ ਕਿ ਬੁੱਕਸ ਲੈਣ ਲਈ ਵੀ ਪੈਸੇ ਨਹੀਂ ਹੁੰਦੇ ਸੀ ਅਗਰ ਮੈਂ ਕਹਾਂ ਕਿ ਮੈਂ ਮੈਸ ਦੀ ਫੀਸ ਦੇਣੀ ਆ ਤਾਂ ਮੈਨੂੰ ਘਰੋਂ ਸਿਰਫ 1000 ਰੁਪਈਆ ਮਿਲਦਾ ਜਾਂ ਮੈਨੂੰ ਕਈ ਵਾਰ 900 ਮਿਲਦਾ ਜਾਂ ਉਸ ਤੋਂ ਵੀ ਘੱਟ ਮਿਲਦੇ ਫਿਰ ਮੈਂ ਉਹਦੇ ਵਿੱਚ ਇੱਕ ਮਹੀਨੇ ਦਾ ਪੂਰਾ ਖਰਚਾ ਦੇਖਣਾ ਹੁੰਦਾ ਸੀ ਅਗਰ ਮੈਂ ਕੋਈ ਪੈੱਨ ਵੀ ਲੈਣੀ ਆ ਮੈਂ ਕੋਈ ਪੈਨਸਲ ਵੀ ਲੈਣੀ ਆ ਮੈਂ ਕੋਈ ਕਿਤਾਬ ਵੀ ਲੈਣੀ ਆ ਅਤੇ ਮੈਂ ਕਿਤਾਬ ਅਗਰ ਲੈਣੀ ਹੁੰਦੀ ਸੀ ਨਾ ਜਾਂ ਪੈੱਨ ਵੀ ਲੈਣਾ ਹੁੰਦਾ ਸੀ ਮੈਂ ਆਪਣੇ ਨਾ ਮੀਲ ਸਕਿੱਪ ਕਰ ਦਿੰਦੀ ਸੀ ਰੋਟੀ ਛੱਡ ਦਿੰਦੀ ਹਾਂਜੀ ਮੈਂ ਰੋਟੀ ਛੱਡ ਕੇ ਮੈਂ ਆਪਣੀ ਕਿਤਾਬਾਂ ਲਈ ਪੈਸੇ ਜੋੜ ਦਿੰਦੀ ਜਾਂ ਫਿਰ ਉਸ ਨਾ ਪਿੰਡਾਂ ਦੇ ਵਿੱਚ ਆਦਤ ਹੁੰਦੀ ਹੈ ਕਿ ਸਵੇਰੇ ਉੱਠਦੇ ਹਾਂ ਸਾਡੇ ਤਾਂ ਮੂੰਹ ਨੂੰ ਪਹਿਲਾਂ ਚਾਹ ਦਾ ਕੱਪ ਲੱਗਿਆ ਆਉਣਾ ਚਾਹੀਦਾ ਅਤੇ ਜਦੋਂ ਯੂਨੀਵਰਸਿਟੀ ਗਏ ਅਤੇ ਉਹ ਮੁਸੀਬਤ ਵੀ ਦੇਖੀ ਕਿ 2-2, 3-3 ਦਿਨ ਚਾਹ ਹੀ ਨਹੀਂ ਦੇਖਦੀ ਸੀ ਮੈਂ ਜੇ ਅੱਜ ਸਵੇਰੇ ਬ੍ਰੇਕਫਾਸਟ ਕਰ ਲਿਆ ਤਾਂ ਮੈਂ ਦੁਪਹਿਰ ਦਾ ਲੰਚ ਨਾ ਕਰਦੀ ਜਾਂ ਜਿੱਦਾਂ ਜੋ ਵੀ ਸੀ ਮੁਸੀਬਤਾਂ ਤਾਂ ਆਈਆਂ ਮੈਮ ਪਰ ਮੈਂ ਕਦੇ ਹਾਰ ਨਹੀਂ ਮੰਨੀ ਸੀ ਇਹਦੇ ਵਿੱਚ ਰਮਨ ਇਹ ਵੀ ਹੋਇਆ ਹੋਊਗਾ ਜਦੋਂ ਤੁਸੀਂ ਪੜ੍ਹਨਾ ਸ਼ੁਰੂ ਜਿਵੇਂ ਖਾਸ ਤੌਰ 'ਤੇ ਇਹ ਚੀਜ਼ਾਂ ਅਸੀਂ ਦੇਖਦੇ ਹਾਂ ਕਿ ਜੇ ਛੋਟੇ ਘਰਾਂ ਦੇ ਸਧਾਰਨ ਘਰਾਂ ਦੇ ਬੱਚੇ ਜਦੋਂ ਖੁਆਬ ਦੇਖਦੇ ਆ ਨਾ ਤਾਂ ਇਹ ਚੀਜ਼ਾਂ ਸੁਣਨ ਨੂੰ ਮਿਲਦੀਆਂ ਮੈਂ ਖੁਦ ਉਹਨਾਂ ਚੀਜ਼ਾਂ ਦੀ ਗਵਾਹ ਕਿ ਇਹਨਾਂ ਦੇ ਘਰ ਤਾਂ ਰੋਟੀ ਨਹੀਂ ਪੱਕਦੀ ਇਹ ਤਾਂ ਸੁਪਨੇ ਦੇਖਦੇ ਆ ਫਲਾਨੀ ਕਾਲਜ ਦਾ ਹੈ ਨਾ ਇਹ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਉਦੋਂ ਫਿਰ ਇੱਕ ਤਾਂ ਜਿਹੜੇ ਘਰੇਲੂ ਆਰਥਿਕ ਹਾਲਾਤ ਸੀਗੇ ਹੋਰ ਕੁਛ ਐਸਾ ਜਿਹਨੇ ਬੜਾ ਹੀ ਦਿਲ ਦਿਖਾਇਆ ਹੋਵੇ ਜਾਂ ਇਹ ਲੱਗਿਆ ਹੋਵੇ ਕਿ ਹੁਣ ਤਾਂ ਮੈਂ ਕੁਛ ਬਣ ਕੇ ਦਿਖਾਊਂਗੀ ਇਹੋ ਜਿਹੀਆਂ ਜਾਂ ਕਿਸੇ ਨੇ ਕੁਛ ਬੋਲਿਆ ਹੋਵੇ ਪਿੰਡ ਦੇ ਵਿੱਚੋਂ ਆਂਢ ਗੁਆਂਢ 'ਚੋਂ ਜਿਹੜੇ ਹੁਣ ਸਲੂਟ ਮਾਰਦੇ ਮੈਮ ਇੱਦਾਂ ਦੇ ਤਾਂ ਕਾਫੀ ਕੁਛ ਹੈ ਦੱਸਣ ਬਾਰੇ ਅਗਰ ਦੱਸਣਾ ਚਾਹਵਾਂ ਤਾਂ ਪਰ ਹਾਂ ਇੱਕ ਗੱਲ ਮੈਂ ਜ਼ਰੂਰ ਸ਼ੇਅਰ ਕਰਨਾ ਚਾਹੂੰਗੀ ਕਿ ਜਦੋਂ ਮੈਂ ਪੜ੍ਹਦੀ ਸੀ ਨਾ ਅਤੇ ਚਲੋ ਮੈਂ ਜ਼ਿਕਰ ਨਹੀਂ ਕਰੂੰਗੀ ਵੀ ਕੌਣ ਹੈ ਅਤੇ ਕੌਣ ਨਹੀਂ ਹੈ ਉਹ ਨਾ ਤਾਂ ਉਹ ਪਾਪਾ ਨੂੰ ਇਹ ਕਹਿ ਦਿੰਦੇ ਸੀ ਪਾਪਾ ਨੂੰ ਮੀਨਜ਼ ਡਾਇਰੈਕਟਲੀ ਨਹੀਂ ਬੋਲਦੇ ਸੀ ਜਿਵੇਂ ਹੁਣ ਕਈਆਂ ਦੇ ਨਾਲ ਪਾਪਾ ਦੀ ਦੋਸਤੀ ਵਧੀਆ ਸੀ ਜਿਨ੍ਹਾਂ ਨਾਲ ਉੱਠਣਾ ਬੈਠਣਾ ਵਧੀਆ ਸੀ ਤਾਂ ਫਿਰ ਉਹਨਾਂ ਨੂੰ ਜਾ ਕੇ ਕਹਿੰਦੇ ਸੀ ਕਿ ਮੇਰੇ ਪਾਪਾ ਦਾ ਨਾਂ ਨਾਹਰ ਸਿੰਘ ਹੈਗਾ ਸਰਦਾਰ ਨਾਹਰ ਸਿੰਘ ਕਿ ਨਾਹਰ ਸਿੰਘ ਕਿਉਂ ਆਪਦੀ ਕੁੜੀ ਨੂੰ ਪੜ੍ਹਾਈ ਜਾ ਰਿਹਾ ਗਾ ਕਿਉਂ ਉਹ 'ਤੇ ਪੈਸੇ ਲਾਈ ਜਾ ਰਿਹਾ ਗਾ ਉਹਨੂੰ ਵਿਆਹ ਕਰਕੇ ਤੋਰ ਦੇਵੇ ਇਹ ਚੀਜ਼ਾਂ ਜ਼ਰੂਰ ਹੋਈਆਂ ਨੇ ਘਰ ਦੇ ਵਿੱਚ ਹਾਂਜੀ ਉਹ ਚੀਜ਼ਾਂ ਫਿਰ ਤਕਲੀਫ ਦਿੰਦੀਆਂ ਸੀ ਘਰ ਦੇ ਵਿੱਚ ਉਹ ਜਿਹੜੇ ਹੁੰਦੀਆਂ ਨਾ ਜਦੋਂ ਕੋਈ ਇੱਦਾਂ ਦਾ ਬੰਦਾ ਬੋਲਦਾ ਜਿਹਨੂੰ ਤੁਸੀਂ ਜਾਣਦੇ ਹੀ ਨਹੀਂ ਹੈਗੇ ਉਹਦੇ ਨਾਲ ਮੈਨੂੰ
ਮੈਨੂੰ ਕਿ ਕਿਸੇ ਨੂੰ ਵੀ ਨਹੀਂ ਫਰਕ ਪਏਗਾ, ਕਿਸੇ ਨੂੰ ਨਹੀਂ ਫਰਕ ਪਏਗਾ। ਪਰ ਜਦੋਂ ਤੁਹਾਡੇ ਆਲੇ ਦੁਆਲੇ ਦੇ, ਤੁਹਾਡੇ ਆਂਢ ਗੁਆਂਢ ਦੇ ਜਾਂ ਤੁਹਾਡੇ ਖੁਦ ਦੇ ਹੀ ਬੋਲਣੇ ਕਰੀਬੀ ਲੋਕ ਬੋਲਣਾ ਸ਼ੁਰੂ ਕਰ ਦਿੰਦੇ ਆ ਨਾ, ਫਿਰ ਉਹ ਹੁੰਦਾ ਹੈ ਕਿ ਵੀ ਕਿਉਂ ਇੱਦਾਂ ਹੋ ਰਿਹਾ ਹੈਗਾ, ਕਿ ਮੈਨੂੰ ਕਿਉਂ ਨਹੀਂ ਸਪੋਰਟ ਕਰ ਰਹੇ ਹੈਗੇ। ਇੱਕ ਇਹੀ ਆ, ਮੈਂ ਕਦੇ ਮੈਂ ਇਹਨਾਂ ਉਹਨਾਂ ਦੇ ਅੱਗੇ ਹੱਥ ਵੀ ਨਹੀਂ ਅੱਡੇ ਸੀ ਕਿ ਤੁਸੀਂ ਮੈਨੂੰ ਸਪੋਰਟ ਕਰੋ। ਮੇਰੇ ਪਾਪਾ ਨੇ ਵੀ ਨਹੀਂ ਕਦੇ ਇਹ ਚੀਜ਼ ਕਹੀ ਸੀ। ਅਤੇ ਮੇਰੇ ਖਿਆਲ 'ਚ ਇਹੀ ਚੀਜ਼ ਤੁਹਾਨੂੰ ਤੁਹਾਡੀ ਮੰਜ਼ਿਲ 'ਤੇ ਪਹੁੰਚਣ ਦੇ ਲਈ ਹੋਰ ਬਜਿੱਦ ਕਰਦੀ ਆ। ਰਮਨ, ਤੁਹਾਡੇ ਘਰ ਦੇ ਵਿੱਚ ਕਿੰਨੇ ਭੈਣ ਭਰਾ ਹੈਗੇ ਆ? ਅਤੇ ਮੈਨੂੰ ਇਹ ਵੀ ਪਤਾ ਲੱਗਿਆ ਤੁਹਾਡੇ ਕੋਚ ਸਰ ਦੱਸ ਰਹੇ ਸੀਗੇ ਕਿ ਤੁਸੀਂ ਕਿਤੇ ਨਾ ਕਿਤੇ ਡਿਸੀਜਨ ਲਿਆ ਕਿ ਨਹੀਂ, ਬਾਕੀ ਜਿਹੜੇ ਵਿਆਹ ਕਰਾਉਂਦੇ ਆ ਕਰਾ ਲੈਣ, ਮੈਂ ਨਹੀਂ ਵਿਆਹ ਕਰਾਉਂਦੀ, ਮੈਨੂੰ ਕੁਛ ਬਣਨਾ। ਸ਼ਾਇਦ ਉਸ ਵੇਲੇ ਕਿਸੇ ਦੇ ਮਨ 'ਚ ਵੀ ਗਈ ਹੋਵੇ ਕਿ ਯਾਰ ਇਹ ਕੁੜੀ ਵਿਆਹ ਕਿਉਂ ਨਹੀਂ ਕਰਵਾ ਰਹੀ, ਆਪਦਾ ਗੋਲਡਨ ਪੀਰੀਅਡ ਜਿਹੜਾ ਉਹ ਸਮਾਂ ਜਿਹੜਾ ਉਹ ਕੱਢੀ ਜਾ ਰਹੀ ਆ। ਕਿਹੜੇ ਹਾਲਾਤ ਸੀਗੇ? ਵੱਡੇ ਭੈਣ ਭਰਾ ਕਿੰਨੇ ਆ? ਅਤੇ ਤੁਹਾਡੇ ਦੇ ਕਦੇ ਵਿਆਹ ਦਾ ਉਹ ਦਬਾਅ ਨਹੀਂ ਬਣਿਆ? ਮੈਮ, ਮੈਂ ਆਪਣੇ ਭੈਣ ਭਰਾਵਾਂ ਵਿੱਚੋਂ ਸਭ ਤੋਂ ਵੱਡੀ ਹਾਂ, ਅਤੇ ਇੱਕ ਬ੍ਰਦਰ ਛੋਟਾ ਅਤੇ ਇੱਕ ਸਿਸਟਰ ਛੋਟੀ ਹੈ। ਉਹਨਾਂ ਦੋਨਾਂ ਦੀ ਮੈਰਿਜ ਹੋ ਚੁੱਕੀ ਹੈ ਅਤੇ ਉਹਨਾਂ ਦੇ ਦੋ ਦੋ ਬੱਚੇ ਵੀ ਨੇ। ਅੱਛਾ, ਹਾਂਜੀ। ਜਿੱਥੇ ਤੱਕ ਮੈਂ ਵਿਆਹ ਦੀ ਗੱਲ ਕਰਾਂ, ਤਾਂ ਪਲੱਸ ਟੂ ਤੋਂ ਬਾਅਦ ਮੇਰੇ ਲਈ ਵੀ ਔਫਰਸ ਆਏ ਸੀ, ਪਰ ਮੈਂ ਥੋੜ੍ਹੀ ਨਾ ਜਿੱਦੀ ਟਾਈਪ ਦੀ ਸੀ ਸਟੱਡੀ ਦੇ ਰਿਗਾਰਡਿੰਗ। ਮੈਂ ਅਗਰ ਉਹਨਾਂ ਨੇ ਕੋਈ ਰਿਸ਼ਤਾ ਦੇਖਿਆ ਤਾਂ ਮੈਨੂੰ ਬੋਲ ਦਿੰਦੇ, ਅਤੇ ਮੈਂ ਮਨਾ ਕਰ ਦਿੰਦੀ ਸੀ ਕਿ ਮੈਂ ਅੱਗੇ ਪੜ੍ਹਨਾ। ਫਿਰ ਮੈਂ ਪੜ੍ਹਨ ਨੂੰ ਮੀਨਜ਼ ਸਟੱਡੀ ਦੇ ਲਈ ਨਾ ਮੈਂ ਭੁੱਖ ਹੜਤਾਲ ਕਰ ਦਿੰਦੀ ਸੀ, ਭੁੱਖ ਹੜਤਾਲ, ਹਾਂ ਭੁੱਖ ਹੜਤਾਲ ਕਰ ਦਿੰਦੀ ਸੀ ਕਿ ਵੀ ਮੈਂ ਖਾਣਾ ਨਾ ਖਾਂਦੀ ਸੀ ਦੋ ਦੋ ਤਿੰਨ ਤਿੰਨ ਦਿਨ। ਜਦੋਂ ਥੋੜ੍ਹੇ ਜਿਹੇ ਹੋ ਜਾਂਦੇ ਨਾ, ਚਲੋ ਠੀਕ ਹੈ, ਜਾਂ ਉਹ ਬਾਹਰ ਚਲੇ ਜਾਂਦੇ, ਫਿਰ ਮੈਂ ਹੌਲੀ ਕਿਤੇ ਨਾ ਕੁਛ ਖਾ ਵੀ ਲੈਂਦੀ, ਮੈਂ ਕੁਛ ਖਾ ਵੀ ਮਨਵਾਉਣੀ ਆ ਉਹਦੇ ਲਈ ਕੁਛ ਵੀ ਕਰਨਾ। ਹਾਂਜੀ, ਪਰ ਮੈਨੂੰ ਸਹੀ ਲੱਗਿਆ, ਜਿਸ ਮੈਨੂੰ ਨਹੀਂ ਪਤਾ ਸੀ ਕਿ ਉਹ ਤਰੀਕਾ ਸਹੀ ਸੀ ਜਾਂ ਗਲਤ ਸੀ, ਪਰ ਜੋ ਮੈਨੂੰ ਲੱਗਿਆ ਕਿ ਹਾਂ ਕਿ ਮੈਂ ਇਹ ਚੀਜ਼ ਕਰ ਸਕਦੀ ਹਾਂ, ਕਿ ਮੇਰੀ ਪੜ੍ਹਾਈ ਦੇ ਵਿੱਚ ਵਿਘਨ ਆ ਰਹੀ ਹੈ, ਕਿ ਮੈਂ ਇੱਦਾਂ ਹੱਲ ਕਰ ਲੂੰਗੀ, ਮੈਂ ਉਹ ਮੈਮ ਕੀਤੀ ਆ ਚੀਜ਼। ਅਤੇ ਇਸ ਵੇਲੇ ਅਜੇ ਜਿਸ ਦਿਨ ਦਾ ਤੁਹਾਡਾ ਰਿਜ਼ਲਟ ਆਇਆ, ਤੁਸੀਂ ਜੱਜ ਬਣਿਆ ਅਤੇ ਆਪਦੇ ਪਿੰਡ ਨਹੀਂ ਪਹੁੰਚੇ ਅਜੇ ਤੱਕ, ਕਿੱਦਾਂ ਦੀਆਂ ਫੋਨ ਕਾਲਸ ਆ ਰਹੀਆਂ? ਔਰ ਜਦੋਂ ਤੁਹਾਨੂੰ ਪਤਾ ਲੱਗਿਆ, ਉਹ ਸਭ ਤੋਂ ਪਹਿਲਾਂ ਮੂਮੈਂਟ ਕੀ ਸੀ? ਕਿੱਥੇ ਸੀਗੇ ਤੁਸੀਂ ਜਦੋਂ ਤੁਹਾਨੂੰ ਪਤਾ ਲੱਗਿਆ ਅਤੇ ਸਭ ਤੋਂ ਪਹਿਲਾਂ ਦੱਸਿਆ ਕੀ ਨਹੀਂ ਤੁਸੀਂ? ਮੈਮ, ਜਦੋਂ ਰਿਜ਼ਲਟ ਆਇਆ, ਮੈਨੂੰ ਮੇਰੇ ਇੱਕ ਫਰੈਂਡ ਨੇ, ਅਭਿਸ਼ੇਕ ਗਰਗ, ਉਹ ਹਰਿਆਣਾ ਦੇ ਵਿੱਚ ਜੱਜ ਸਿਲੈਕਟ ਹੋਏ ਹੋਏ ਨੇ ਲਾਸਟ ਈਅਰ, ਅਤੇ ਉਹਨਾਂ ਦੀ ਕਾਲ ਆਈ ਸੀ ਮੇਰੇ ਕੋਲ ਕਿ ਤੂੰ ਸਿਲੈਕਟ ਹੋ ਗਈ ਆ। ਅਤੇ ਉਸ ਤੋਂ ਬਾਅਦ ਮੈਮ ਅਨੰਨਿਆ ਰਿਸ਼ੀ ਨੇ, ਜੋ ਇਸ ਵਾਰ ਪੰਜਾਬ ਦੇ ਵਿੱਚ ਸਿਲੈਕਟ ਹੋਏ ਨੇ, 21st ਰੈਂਕ ਉਹਨਾਂ ਦਾ, ਅਤੇ ਫਿਰ ਉਹਨਾਂ ਦੀ ਕਾਲ ਆਈ, ਫਿਰ ਉਸ ਤੋਂ ਬਾਅਦ ਸਰ ਨਾਲ ਗੱਲ ਹੋਈ। ਜਦੋਂ ਮੇਰੀ ਖੁਦ ਹੀ ਹਿੰਮਤ ਨਹੀਂ ਪੈ ਰਹੀ ਸੀ, ਕਿਉਂਕਿ PDF ਤਾਂ ਆ ਗਿਆ ਸੀ ਰਿਜ਼ਲਟ ਦਾ, ਆ ਗਿਆ ਸੀ, ਪਰ ਹਿੰਮਤ ਨਹੀਂ ਪੈ ਰਹੀ ਸੀ ਦੇਖਣ ਦੀ। ਜਦੋਂ ਰਿਜ਼ਲਟ ਦਾ ਪਤਾ ਲੱਗਿਆ ਮੈਮ, ਉਦੋਂ ਮੈਂ ਬਹੁਤ ਜ਼ਿਆਦਾ ਰੋਈ ਸੀ, ਬਹੁਤ ਜ਼ਿਆਦਾ, ਕਿਉਂਕਿ ਮੇਰਾ ਨਾ 3rd ਅਟੈਂਪਟ ਸੀ ਪੰਜਾਬ ਦੇ ਵਿੱਚ। ਅੱਛਾ, ਹਾਂਜੀ। ਮੈਂ ਪਹਿਲਾਂ 2 ਪੰਜਾਬ ਦੇ ਵਿੱਚ ਅਟੈਂਪਟ ਦਿੱਤੇ ਸੀ ਮੇਨਸ ਦੇ ਵਿੱਚ, ਅਤੇ ਮੇਰੇ ਉਹ ਕਲੀਅਰ ਨਹੀਂ ਹੋ ਪਾਏ ਸੀ, ਕਿਉਂਕਿ ਪ੍ਰੋਪਰ ਗਾਈਡਨੈਂਸ ਹੀ ਨਹੀਂ ਸੀ, ਇਹ ਨਹੀਂ ਪਤਾ ਸੀ। ਕਹਿੰਦੇ ਹੁੰਦੇ ਆ ਨਾ ਕਿ ਜਿੰਨਾ ਟਾਈਮ ਤੁਹਾਡੇ ਕੋਲ ਇੱਕ ਗੁਰੂ ਨਹੀਂ ਹੈਗਾ, ਠੀਕ ਹੈ, ਅਤੇ ਤੁਸੀਂ ਤਰੱਕੀ ਨਹੀਂ ਕਰ ਪਾਉਂਦੇ ਹੈਗੇ, ਤੁਸੀਂ ਆਪਣੀ ਮੰਜ਼ਿਲ ਨੂੰ ਕਦੇ ਨਹੀਂ ਹਾਸਲ ਕਰ ਪਾਉਂਦੇ ਹੈਗੇ। ਸੇਮ ਮੇਰਾ, ਮੈਂ ਮੈਮ ਉਸ ਚੀਜ਼ ਦੀ ਉਦਾਹਰਣ ਆ ਕਿ ਮੈਂ ਬਹੁਤ ਬਹੁਤ ਧੰਨਵਾਦ ਹਾਂ ਅਭਿਸ਼ੇਕ ਗਰਗ ਦਾ, ਮੈਂ ਉਹਨਾਂ ਦੇ ਥਰੂ ਸਾਨੂੰ ਮਿਲੀ ਹੈਗੀ ਕਿ ਮੈਂ ਅੱਜ ਆਪਣੀ ਮੰਜ਼ਿਲ ਨੂੰ ਹਾਸਲ ਕਰ ਪਾਈ ਹਾਂ। ਪੇਰੈਂਟਸ ਨਾ ਹਜ਼ੂਰ ਸਾਹਿਬ ਗਏ ਹੋਏ ਸੀ ਮੇਰੇ ਇੰਟਰਵਿਊ ਤੋਂ ਦੂਸਰੇ ਤੀਸਰੇ ਦਿਨ ਚਲੇ ਗਏ, ਤੇ ਅੱਜ ਤੱਕ ਮੈਂ ਉਹਨਾਂ ਨੂੰ ਹਜੇ ਮਿਲੀ ਨਹੀਂ ਹੈਗੀ, ਤੇ ਮੈਂ 1-2 ਦਿਨਾਂ ਤੱਕ ਮੈਂ ਆਪਣੇ ਪਿੰਡ ਜਾਊਂਗੀ। ਪਰ ਹਾਂ, ਉਹਨਾਂ ਨੂੰ ਫੋਨ ਤੇ ਦੱਸਤਾ ਸੀ ਤੇ ਉਹ ਬੜੇ ਖੁਸ਼ ਹੋਏ ਸੀ ਇਸ ਚੀਜ਼ ਨੂੰ ਲੈ ਕੇ। ਜਿੱਥੋਂ ਤੱਕ ਗੱਲ ਕਹਾਂ ਪਿੰਡ ਵਾਲਿਆਂ ਦੀ, ਉਹ ਤਾਂ ਮੈਮ ਹੁਣ ਤੁਹਾਨੂੰ ਪਤਾ ਹੀ ਹੈ ਕਿ ਹੁਣ ਸਭ ਦੇ ਹੀ ਕਾਲਸ ਆਣਗੇ। ਹਾਂਜੀ, ਹੁਣ ਪਾਪਾ ਨੂੰ ਵੀ ਕਾਲਸ ਆ ਰਹੇ ਨੇ, ਬ੍ਰਦਰ ਨੂੰ ਵੀ ਕਾਲਸ ਆ ਰਹੇ ਨੇ, ਹੁਣ ਸਭ ਦੀਆਂ ਸਭ ਫੋਨ ਕਰਕੇ ਵਧਾਈਆਂ ਦੇ ਰਹੇ ਨੇ ਮੈਮ। ਮੇਰੇ ਆਖਰੀ ਸਵਾਲ ਦੇ ਵਿੱਚ 2 ਸਵਾਲ ਹੈ। ਇੱਕ ਤਾਂ ਇਹ ਕਿ ਮੇਰੇ ਖਿਆਲ ਦੇ ਵਿੱਚ ਜਿਹੜਾ ਸੁਪਨਮਈ ਬੱਚਾ ਹੁੰਦਾ ਹੈ, ਕੋਈ ਸੁਪਨਮਈ ਇਨਸਾਨ ਹੁੰਦਾ, ਉਹ ਕਿਸੇ ਵੀ ਮੰਜ਼ਿਲ 'ਤੇ ਪਹੁੰਚ ਕੇ ਉਹਨੂੰ ਆਖਰੀ ਨਹੀਂ ਮੰਨਦਾ। ਤੁਸੀਂ ਜੱਜ ਬਣ ਗਏ ਹੋ ਅਤੇ ਬਿਨਾਂ ਸ਼ੱਕ ਇਹ ਤੁਹਾਡੀ ਆਖਰੀ ਮੰਜ਼ਿਲ ਨਹੀਂ ਹੋਊਗੀ। ਇਸ ਨੂੰ ਲੈ ਕੇ ਵੀ ਤੁਹਾਡੇ ਬਹੁਤ ਸਾਰੇ ਉਦੇਸ਼, ਬਹੁਤ ਸਾਰੇ ਏਮ ਜਿਹੜੇ ਆ ਟੀਚੇ ਹੋਣਗੇ ਹੀ ਹੋਣਗੇ, ਉਹ ਕੀ ਹੈ? ਅਤੇ ਜਿਹੜਾ ਆਪਣੀਆਂ ਜਿਹੜੀਆਂ ਹੁਣ ਕੁੜੀਆਂ ਜਿਹੜੀਆਂ ਤੁਹਾਡੇ ਵਰਗੇ ਹਾਲਾਤਾਂ ਦੇ ਵਿੱਚ ਸਹਿਕ ਰਹੀਆਂ ਕਿ ਘਰ ਫਾਈਨੈਂਸ਼ੀਅਲ ਪ੍ਰੋਬਲਮ ਆ, ਇਹ ਆ, ਉਹ ਆ, ਉਹਨਾਂ ਦੇ ਲਈ ਤੁਸੀਂ ਕੀ ਕਹੋਗੇ? ਮੈਮ, ਪਹਿਲਾਂ ਤਾਂ ਮੈਂ ਲੜਕੀਆਂ ਦੇ ਬਾਰੇ ਕਹਿਣਾ ਚਾਹੂੰਗੀ ਕਿ ਤੁਸੀਂ ਹਾਰ ਨਾ ਮੰਨੋ, ਆਪਣੇ ਆਪ ਨੂੰ ਨਾ ਮੁੰਡਿਆਂ ਤੋਂ ਘੱਟ ਨਾ ਸਮਝੋ, ਠੀਕ ਹੈ। ਦੂਸਰੀ ਗੱਲ ਕਿ ਅਗਰ ਤੁਸੀਂ ਸੁਪਨਾ ਦੇਖਿਆ ਤਾਂ ਉਸ ਸੁਪਨੇ ਨੂੰ ਪੂਰਾ ਕਰਨ ਦੀ ਹਿੰਮਤ ਰੱਖੋ, ਜਜ਼ਬਾ ਰੱਖੋ, ਫਿਰ ਤੁਹਾਡੇ ਰਸਤੇ ਵਿੱਚ ਚਾਹੇ ਕੋਈ ਵੀ ਰੁਕਾਵਟ ਕਿਉਂ ਨਾ ਆਉਂਦੀ ਹੋਵੇ,
ਕਹਿੰਦੇ ਹੁੰਦੇ ਨੇ ਕਿ ਪੱਥਰਾਂ ਨੂੰ ਚੀਰ ਕੇ ਵੀ ਰਸਤੇ ਨਿਕਲ ਜਾਂਦੇ ਆ। ਹਾਂਜੀ, ਤੇ ਉਹ ਪੱਥਰਾਂ ਨੂੰ ਚੀਰ ਦੋ, ਮੰਜ਼ਿਲ ਤੁਹਾਡੇ ਆਪਣੇ ਆਪ, ਜਿਹੜੀ ਸਫਲਤਾ ਨਾ ਤੁਹਾਡੇ ਆਪਣੇ ਆਪ ਕਦਮ ਚੁੰਮਦੀ ਹੈਗੀ। ਦੂਸਰੀ ਗੱਲ ਟੀਚਾ, ਹਾਂਜੀ ਮੈਮ, ਫਸਟ ਤਾਂ ਇਹ ਹੈ ਕਿ ਉਸ ਪੋਸਟ 'ਤੇ ਪਹੁੰਚ ਚੁੱਕੇ ਹਾਂਗੇ ਕਿ ਉਸ ਦੇ ਪ੍ਰਤੀ ਵਫ਼ਾਦਾਰ ਰਹਾਂਗੇ, ਜਿਸ ਤਰ੍ਹਾਂ ਸਾਨੂੰ ਇੱਥੇ ਓਥ ਦਵਾਈ ਜਾਂਦੀ ਹੈਗੀ, ਓਥ ਆਫ ਇੰਟੀਗ੍ਰਿਟੀ, ਕਿ ਅਸੀਂ ਹਮੇਸ਼ਾ ਓਨੈਸਟੀ ਰਹਾਂਗੇ ਆਪਣੇ ਸੀਟ ਦੇ ਲਈ, ਜੁਡੀਸ਼ਰੀ ਦੇ ਲਈ, ਕਿ ਨੀਡੀ ਪਰਸਨਸ ਨੂੰ ਜਿਹੜੇ ਡਿਜ਼ਰਵ ਕਰਦੇ ਨੇ ਜਸਟਿਸ ਨੂੰ, ਉਹਨਾਂ ਨੂੰ ਜਸਟਿਸ ਪ੍ਰੋਵਾਈਡ ਕਰ ਸਕੀਏ। ਜਿੱਥੋਂ ਤੱਕ ਮੈਮ ਓਪਰਚੁਨਿਟੀ ਦੀ ਗੱਲ ਹੈ ਕਿ ਤੁਸੀਂ ਫਰਦਰ ਕਿੱਦਾਂ ਕਿ ਇਸ ਤੋਂ ਵੀ ਹਾਇਰ ਪੋਸਟ, ਜਾਂ ਜਿੰਨਾ ਮੈਂ ਤੁਹਾਡੇ ਕੁਐਸਚਨਸ ਨੂੰ ਸਮਝ ਸਕੀ ਹਾਂ, ਮੌਕਾ ਮਿਲੇਗਾ ਤਾਂ ਮੈਮ ਪੂਰੀ ਆਪਣੀ ਜਿੰਦ ਜਾਨ ਲਗਾਵਾਂਗੇ ਕਿ ਅਸੀਂ ਉੱਥੇ ਵੀ ਅਸੀਂ ਸਰ ਦਾ ਨਾਮ ਰੋਸ਼ਨ ਕਰ ਸਕੀਏ। ਹਾਂ, ਤੇ ਇਹਦੇ ਨਾਲ ਹੀ ਮੈਂ ਇਹ ਵੀ ਜ਼ਰੂਰ ਕਹਿ ਦੇਵਾਂ ਕਿ ਕਈਆਂ ਨੂੰ ਇਹ ਵੀ ਲੱਗੂਗਾ ਕਿ ਅੱਛਾ ਇਹਨੇ ਤਾਂ ਵਿਆਹ ਨਹੀਂ ਕੀਤਾ ਅਤੇ ਪਹੁੰਚ ਗਿਆ, ਅਤੇ ਸਾਡਾ ਤਾਂ ਵਿਆਹ ਹੋ ਗਿਆ, ਹੁਣ ਅਸੀਂ ਨਹੀਂ ਕੁਛ ਕਰ ਸਕਦੇ। ਸਾਰੇ ਦੇ ਸਾਰੇ ਲੋਕ ਜਿਹੜੇ ਆਪਣੀ ਮੰਜ਼ਿਲ ਤੱਕ ਪਹੁੰਚ ਸਕਦੇ ਆ। ਰਮਨਦੀਪ ਬਹੁਤ ਹੀ ਮੁਸ਼ਕਲ ਹਾਲਾਤਾਂ ਦੇ ਵਿੱਚੋਂ ਆਈ ਹੈ, ਇਹ ਵੀ ਹੁੰਦਾ ਕਈ ਵਾਰ ਸਾਡਾ ਮਨ ਹੁੰਦਾ ਕਿ ਹਰ ਇੰਟਰਵਿਊ ਦੇ ਵਿੱਚ ਤੁਸੀਂ ਉਹਦੇ ਸੰਘਰਸ਼ ਦੀ ਗੱਲ ਕਰ ਰਹੇ ਹੋ, ਅਤੇ ਠੀਕ ਆ ਬਸ ਉਹਨੇ ਸੰਘਰਸ਼ ਕੀਤਾ, ਪਰ ਸਾਡੇ ਹਾਲਾਤ ਜ਼ਿਆਦਾ ਔਖੇ ਆ। ਜਦੋਂ ਵੀ ਅਸੀਂ 6 ਅਤੇ 9 ਜਦੋਂ ਇਕੱਠੇ ਲਿਖੇ ਹੋਣ, ਅਤੇ ਜਿਹੜਾ ਬੰਦਾ ਜਿਹੜੀ ਸਾਈਡ 'ਤੇ ਖੜ੍ਹਾ ਹੁੰਦਾ ਉਹਨੂੰ ਲੱਗ ਰਿਹਾ ਹੁੰਦਾ ਕਿ ਮੈਂ ਹੀ ਰਾਈਟ ਹਾਂ, ਅਤੇ ਇਹ ਅੱਖਰ 9 ਹੈ ਅਤੇ ਦੂਜਾ ਸ਼ਾਇਦ 6 ਹੈ। ਸੋ ਹਮੇਸ਼ਾ ਜਿਹੜਾ ਵੀ ਬੰਦਾ ਉਹਨਾਂ ਹਾਲਾਤਾਂ ਨੂੰ ਫੇਸ ਕਰ ਰਿਹਾ ਹੁੰਦਾ ਉਹਨੂੰ ਪਤਾ ਹੁੰਦਾ ਕਿ ਉਹ ਹਾਲਾਤ ਕਿੰਨੇ ਮੁਸ਼ਕਲ ਆ। ਇਹਦਾ ਮਤਲਬ ਇਹ ਨਹੀਂ ਆ ਕਿ ਤੁਸੀਂ ਬਹਾਨੇ ਬਣਾ ਕੇ ਮੰਜੇ ਦੇ ਉੱਤੇ, ਬਾਹੀ ਦੇ ਉੱਤੇ ਸਿਰ ਰੱਖ ਕੇ ਅਤੇ ਹਮੇਸ਼ਾ ਦੇ ਲਈ ਸੌਵੋ ਅਤੇ ਕੁਝ ਵੀ ਨਾ ਕਰੋ, ਅਤੇ ਸਾਰੀ ਉਮਰ ਜਿਹੜਾ ਆਪਣੀ ਕਿਸਮਤ ਨੂੰ, ਆਪਣੇ ਹਾਲਾਤਾਂ ਨੂੰ ਦੋਸ਼ ਦਿੰਦੇ ਰਹੋ। ਰਮਨਦੀਪ ਜਿਹੜੀ ਆ ਇਹ ਇੱਕ ਬਹੁਤ ਵਧੀਆ ਇਗਜ਼ਾਮਪਲ ਜਿਹੜੀ ਇਹਨੇ ਸੈੱਟ ਕਰ ਦਿੱਤੀ ਹੋਈ ਹੈ। ਮੈਂ ਇੱਕ ਚੀਜ਼ ਕਹਿਣਾ ਚਾਹੂੰਗੀ ਕਿ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਦੇਖਣ ਨੂੰ ਮਿਲਦਾ, ਸੁਣਨ ਨੂੰ ਵੀ ਮਿਲਦਾ ਹੈਗਾ। ਮੈਂ ਮੈਨੂੰ ਵੀ ਬਹੁਤ ਕੁਝ ਸੁਣਨ ਨੂੰ ਮਿਲਿਆ, ਦੇਖਣ ਨੂੰ ਮਿਲਿਆ, ਪਰ ਮੈਂ ਹਮੇਸ਼ਾ ਸਮਾਈਲ ਕਰਦੀ ਰਹੀ ਹੈਗੀ। ਹਾਂਜੀ, ਮੇਰੇ ਜ਼ਿੰਦਗੀ ਦੇ ਵਿੱਚ ਜਿੰਨੀਆਂ ਵੀ ਔਕੜਾਂ ਆਈਆਂ ਨੇ, ਮੈਂ ਇਹ ਨਹੀਂ ਕਹਿੰਦੀ ਮੈਂ ਕਦੇ ਢੇਰੀ ਨਹੀਂ ਢਾਈ ਹੈਗੀ ਜਾਂ ਮੈਂ ਕਿਤੇ, ਸਭ ਹੁੰਦਾ। ਹਾਂਜੀ, ਕਦੇ ਤੁਸੀਂ ਦੁਖੀ ਵੀ ਹੁੰਦੇ ਹੋਗੇ, ਤੁਸੀਂ ਰੋਂਦੇ ਵੀ ਹੋ, ਮੈਂ ਸਭ ਕੁਝ ਕੀਤਾ ਹੋਇਆ, ਸਭ ਹੀ ਕਰਦੇ ਹਾਂ, ਹਿਊਮਨ ਬੀਇੰਗਸ ਹੈ ਨਾ, ਠੀਕ ਹੈ। ਪਰ ਹਾਂ ਕਿ ਔਕੜਾਂ ਆਈਆਂ ਨੇ, ਅਤੇ ਪਹਿਲਾਂ ਥੋੜ੍ਹਾ ਜਿਹਾ ਨਰਵਸ ਹੋਏ, ਥੋੜ੍ਹਾ ਜਿਹਾ ਦੇਖਿਆ ਕੀ ਹੈ, ਫਿਰ ਉਸ ਤੋਂ ਬਾਅਦ ਮੈਂ ਉਹਦਾ ਨਾ ਕਿ ਹੱਲ ਲੱਭ ਲਿਆ ਉਹਦਾ। ਮੈਂ ਹਮੇਸ਼ਾ ਇੱਦਾਂ ਹੀ ਕੀਤਾ, ਮੈਂ ਹਮੇਸ਼ਾ ਆਪਣੇ ਚਿਹਰੇ 'ਤੇ ਸਮਾਈਲ ਹੀ ਰੱਖੀ ਆ। ਇਹੀ ਚੀਜ਼ਾਂ ਸ਼ਾਇਦ ਜਦੋਂ ਤੁਸੀਂ ਆਪਣੀ ਤਕਲੀਫ ਨੂੰ ਆਪਣੇ ਅੰਦਰ ਦੱਬ ਲੈਂਦੇ ਹੋ ਤੁਹਾਨੂੰ ਹੋਰ ਸਟਰੋਂਗ ਕਰਦੀਆਂ ਅਤੇ ਵਜਿਦ ਕਰਦੀਆਂ। ਅਤੇ ਮੇਰੇ ਖਿਆਲ ਦੇ ਵਿੱਚ ਜੇ ਸਮਾਜ ਦੇ ਵਿੱਚੋਂ ਤੁਹਾਨੂੰ ਬੁਰੇ ਤਜ਼ਰਬੇ ਨਾ ਹੋਣ, ਤੁਹਾਡੇ ਰਾਹਾਂ ਦੇ ਵਿੱਚ ਮਿਹਣੇ ਜਾਂ ਇੱਦਾਂ ਦੀਆਂ ਤਕਲੀਫਾਂ ਨਾ ਆਉਣ, ਤਾਂ ਸ਼ਾਇਦ ਤੁਸੀਂ ਇੰਨੀ ਛੇਤੀ ਆਪਣੀ ਮੰਜ਼ਿਲ 'ਤੇ ਵੀ ਨਾ ਪਹੁੰਚ ਸਕਦੇ। ਸੋ ਹੁਣ ਜਿਹੜੀ ਆ ਵੇਟ ਕਰ ਰਹੇ ਆ ਕਿ ਰਮਨ ਆਪਣੇ ਪਿੰਡ ਜਾਣਗੇ, ਅਤੇ ਉੱਥੇ ਜਾ ਕੇ ਪਿੰਡ ਦੇ ਵੱਲੋਂ ਕਿਸ ਤਰ੍ਹਾਂ ਦਾ ਸਵਾਗਤ ਹੁੰਦਾ, ਉਹਨਾਂ ਦੇ ਪਿੰਡ ਦੀ ਧੀ ਜਿਹੜੀ ਆ ਜੱਜ ਬਣ ਕੇ ਪਿੰਡ ਦੇ ਵਿੱਚ ਪਹੁੰਚ ਰਹੀ ਆ, ਇਹਦੇ ਲਈ ਤੁਹਾਨੂੰ ਆਉਣ ਵਾਲੀ ਜ਼ਿੰਦਗੀ ਦੇ ਲਈ ਬਹੁਤ ਬਹੁਤ ਸ਼ੁਭਕਾਮਨਾਵਾਂ, ਅਤੇ ਉਮੀਦ ਕਰਦੇ ਹਾਂ ਕਿ ਤੁਸੀਂ ਆਪਣੇ ਵਰਗੇ ਹੋਰ ਬੱਚਿਆਂ ਦੇ ਲਈ ਰਾਹ ਦਸੇਰਾ ਬਣੋ, ਅਤੇ ਜਿੱਥੋਂ ਤੱਕ ਹੋ ਸਕੇ ਉਹਨਾਂ ਦੀ ਮਦਦ ਕਰਕੇ ਵੀ ਉਹਨਾਂ ਨੂੰ ਅੱਗੇ ਜਿਹੜਾ ਪਹੁੰਚਦਾ ਕਰੋ। ਸੋ ਰਮਨਦੀਪ ਦੀ ਇਸ ਮਿਹਨਤ ਨੂੰ, ਇਸ ਸੰਘਰਸ਼ ਨੂੰ ਸਲਿਊਟ ਕਰਦੇ ਹਾਂ, ਔਰ ਆਉਣ ਵਾਲੀ ਜ਼ਿੰਦਗੀ ਦੇ ਲਈ ਸ਼ੁਭਕਾਮਨਾਵਾਂ ਦਿੰਦੇ ਹਾਂ। ਇਸ ਪੇਸ਼ਕਸ਼ ਦੇ ਵਿੱਚ ਇੰਨਾ ਹੀ ਦਿਓ ਇਜਾਜ਼ਤ, ਸ਼ੁਕਰੀਆ।